ਵੈਲਕਮ ਬੈਕ ਮਿੱਤਰੋ ਆਪਣੇ ਨਵੇਂ ਵਲੌਗ ਦੇ ਵਿੱਚ। ਹੋਪ ਕਿ ਤੁਸੀਂ ਘੈਂਟ ਹੋ ਗਏ। ਮੈਂ ਵੀ ਘੈਂਟ ਹਾਂ। ਕਾਫੀ ਚਿਰ ਬਾਅਦ ਵਲੌਗ ਪਾਉਂਦੇ ਆ। ਵੇਖੋ ਯਾਰ ਕੰਮ ਕੋਰ 'ਚ ਬੜੇ ਬਿਜ਼ੀ ਹੋ ਗਏ ਹਾਂ ਤੇ ਹੁਣ ਵਲੌਗ ਮੇਰੇ ਸੁਣਾ ਮਹੀਨੇ ਦੇ ਉੱਤੇ ਹੋ ਗਿਆ ਟਾਈਮ। ਕਾਫੀ ਚਿਰ ਹੋ ਗਿਆ। ਚਲੋ ਤੁਸੀਂ ਹੁਣ ਵਲੌਗ ਕੋਈ ਗੱਲ ਨਹੀਂ ਕੰਟੀਨਿਊ ਕਰਾਂਗੇ, ਪਾਇਆ ਕਰਾਂਗੇ ਹੁਣ। ਤੇ ਬਾਕੀ ਇਹ ਟ੍ਰਿਪ ਬਣਦੀ ਸ਼ਾਇਦ ਜਾਈਏ। ਜੇ ਟ੍ਰਿਪ 'ਚ ਗਏ ਫਿਰ ਤੁਹਾਨੂੰ ਉਹ ਵੀ ਵਲੌਗ ਆਉਣਗੇ, ਫਿਰ ਉਹ ਵੀ ਤੁਸੀਂ ਦੱਬ ਕੇ ਸਪੋਰਟ ਕਰਿਓ ਉਹਨਾਂ ਨੂੰ। ਇਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਵੀਰ ਭਰਾ ਆਪਣੇ ਨਵੇਂ ਆਏ ਆ ਉਹ ਲਾਈਕ ਕਰ ਦਿਓ, ਘੈਂਟ ਤੇ ਕਰ ਦਿਓ ਕਮੈਂਟ। ਅਤੇ ਬਾਕੀ ਤੁਸੀਂ ਵਲੌਗ ਕਰੋ ਇੰਜੋਏ। ਕੋਈ ਵਲੌਗ ਕੱਦੂ ਵਾਲਾ ਬਣਿਆ ਸੀ, ਕੋਈ ਕੱਦੂ ਦਾ ਕੀ ਹੋਇਆ ਨਹੀਂ। ਜੇ ਤੁਹਾਨੂੰ ਮੈਂ ਸਾਰਾ ਕੁਝ ਪਹਿਲਾਂ ਦੱਸਦਾ ਬਾਈ ਵੀ ਵੇਖਣਾ। ਤੁਸੀਂ ਵਲੌਗ ਵੇਖੋ, ਲਾਈਕ ਕਰ ਦਿਓ, ਘੈਂਟ ਤੇ ਕਰ ਦਿਓ ਕਮੈਂਟ, ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਕਿਉਂਕਿ ਆਪਣੇ ਜਦੋਂ ਨਵੇਂ ਵਲੌਗ ਆਇਆ ਕਰੂਗੇ ਸਭ ਤੋਂ ਪਹਿਲਾਂ ਤੁਹਾਨੂੰ। ਲੈ ਜੀ ਝੋਟਾ ਆਪਣਾ ਕਿੰਨਾ ਚਿਰ ਦਾ ਪਿਆ ਉੱਦਾਂ ਖਲੋਤਾ। ਮੈਂ ਦੱਸ ਨਾ ਹੋ ਜਾਏ ਸਰਦਾਰ ਹੋਣਾ ਦਾ ਇੱਕ ਵਾਰੀ ਕੱਪੜਾ ਕੁਪੜਾ ਮਾਰ ਕੇ ਇਹਨੂੰ ਧੋ ਦਈਏ। ਇੱਕ ਵਾਰੀ ਧੋ ਕੇ ਫੇਰ ਖਿਲਾਰ ਦਾਂਗੇ ਕਿਸੇ ਬਾਅਦ 'ਚ। ਯਾਰ ਕਿਸੇ ਦਿਨ ਟਰਾਲੀ 'ਤੇ ਧੋ ਕੇ ਅਤੇ ਉਹ ਵੀ ਅੰਦਰ ਲਾਉਣੀ ਆ। ਅਤੇ ਹਜੇ ਮੇਰਾ ਅੱਧਾ ਇਹਨੂੰ ਕਹੋਗੀ ਹਜੇ ਟਰੈਕਟਰ 'ਤੇ ਚਾਹੀਦਾ ਨਹੀਂ ਆ, ਬਾਅਦ 'ਚੋਂ ਚਾਹੀਦਾ ਵਾ ਢਿੰਜਣ ਢੁੰਜਣ ਜਦੋਂ ਕਰਨਾ। ਅਤੇ ਹਜੇ ਰੱਬਾ ਕਰਾ ਕੇ ਲਾਉਣਾ, ਮੇਰਾ ਟਾਈਮ ਨਹੀਂ ਲੱਗਣ ਡਿਆ ਹਜੇ। ਅਤੇ ਮੈਂ ਕਿਹਾ ਚੱਲ ਕੇ ਖਲੋਤਾ ਯਾਰ ਲਿਬੜਿਆ ਬੜਾ ਵਾ। ਸਾਪਣ ਯਾਰ ਚਾਹੀਦੀ ਆ ਹੁੰਦਾ ਹਰ ਹੈ ਜਿਹੜੀ ਸੰਦ ਘਰੇ ਰੱਖਿਆ ਉਹਦਾ ਧੁਆਈ ਟਾਈਮ ਟੂ ਟਾਈਮ, ਉਹਦੀ ਸਰਵਿਸ ਅਤੇ ਸਭ ਕੁਛ ਟਾਈਮ ਚਾਹੀਦੀ ਹੈ। ਅਤੇ ਬਸ ਹੁਣ ਆਪਾਂ ਮੈਨੂੰ ਮੇਰਾ ਚਲੋ ਟਾਈਮ ਨਹੀਂ ਲੱਗਣ ਡਿਆ ਸੀ, ਕੇਸਲ ਹੋ ਗਈ ਮੇਰੇ ਤੋਂ। ਬਾਕੀ ਤੁਸੀਂ ਆਪਣਾ ਜੋ ਆਪਣਾ ਯਾਰ ਸੰਦ ਹੁੰਦਾ ਆਪਾਂ ਵੀ ਆਪਣਾ ਇੰਨਾ ਵਰਤੋਂ ਦਿੰਦੇ ਆ, ਤੁਸੀਂ ਵੀ ਵਰਤੋਇਆ ਕਰੋ। ਅਤੇ ਬਸ ਆਪਾਂ ਹੁਣ ਇੱਥੇ ਪਾਣੀ ਮਾਰ ਕੇ ਮਾਰਿਆ ਇਹ ਬਸ ਕਿਹੜਾ ਲਿਸ਼ਕਣ ਡਿਆ ਵੇ ਆ ਇੱਦਾਂ ਕਰ ਦੇਣਾ ਵਾ। ਚਲੋ ਬਸ ਚੈੱਕ ਕਰੀ ਜਾਓ ਅੱਗੇ ਤੁਸੀਂ। ਅਤੇ ਇੱਕ ਵਿਊ ਬੜਾ ਘੈਂਟ ਆਉਣਾ ਤੁਹਾਨੂੰ, ਵਿਊ ਵੀ ਹੋਣਾ ਉਹਨੇ ਬਹੁਤ ਸੋਹਣਾ ਆਉਂਦਾ ਇੱਧਰ। ਚੈੱਕ ਕਰੋ ਉੱਤੇ ਓਕੇ ਰਿਪੋਰਟਾਂ ਦੇ ਉੱਤੇ ਲੁੱਕ ਚੈੱਕ ਕਰੋ ਝੋਟੇ ਦੀ। ਬਸ 2 ਮਿੰਟ ਹੀ ਇਹਨੂੰ ਧੋ ਦਈਏ ਆਪਾਂ। ਇੱਧਰ ਪਿੰਡ ਦੀ ਸਵੇਰ ਚੈੱਕ ਕਰੋ, 7 ਵਜੇ ਜੇ ਸਾਰੇ ਪਾਸੇ ਨਜ਼ਾਰਾ ਆ ਜੇ ਪਿੰਡ ਦਾ। ਹਰਿਆਲੀ ਸਾਰੇ ਪਾਸੇ, ਸ਼ਾਂਤੀ ਬਿਲਕੁਲ ਸ਼ਾਂਤੀ, ਨਾ ਕਿਸੇ ਦਾ ਰੌਲਾ ਨਾ ਕੁਛ। ਅਤੇ ਸ਼ਹਿਰਾਂ ਵਿੱਚ 4 ਵਜੇ ਟੀ ਟਾਂ ਚਲਾਉਂਦੀ ਹੁੰਦੀ, ਇਹਨੂੰ ਕਹਿੰਦੇ ਪੰਜਾਬ। ਲਓ ਇਹ ਪੈਲੀ ਤਾਂ ਜੇ ਵਗਣ ਦੀ ਆ ਅਤੇ ਆਪਾਂ ਚੱਲੇ ਹਾਂ ਪਿੰਡ ਨੂੰ। ਅਤੇ ਜਾ ਕੇ ਕੰਮ ਕੁਮ ਕਰੀਏ। ਜਿਹੜਾ ਪਿੰਡ ਘਰੇ ਰਹਿੰਦਾ ਜਿਹੜਾ ਉਹ ਜਾ ਜਾਂਦਾ ਹੈ ਉਹ ਦਿਖਣ ਨਹੀਂ ਦਿਆ ਇੱਧਰ ਆ ਗਏ। ਅਤੇ ਇੱਕ ਕੰਮ ਹੋਰ ਹੋ ਗਿਆ, ਆ ਗਿਆ ਦਿਖਣ ਦੇ ਨਾ ਉਹ ਮੜੀ ਚੈੱਕ। ਇਹ ਕੰਮ ਇਹਨਾਂ ਹੋਰ ਹੋ ਗਿਆ, ਮੋਟਰਸਾਈਕਲ ਦਾ ਟਾਇਰ ਪੈਂਚਰ ਹੋ ਗਿਆ ਹੁਣੇ ਵਿਖਾਉਂਦਾ ਰੋ ਜੇ ਇੱਕ ਮਿੰਟ। ਕੰਮ ਪੁੱਠੇ ਜਾ ਰਹੇ ਹੁੰਦੇ, ਸਿੱਧੇ ਘੱਟ ਹੀ ਹੁੰਦੇ ਸਾਡੇ। ਆਹ ਜਹਾਜ਼ ਚੈੱਕ ਕਰ ਜਾਂਦੇ। ਮਿੱਤਰਾ ਪਹਿਲੀ ਡੈਮ ਹੁਣ ਪਰਲਾ ਕਿੱਲਾ ਮੈਂ ਵਾਹ ਆਇਆ ਵਾਂ ਡਿਆ ਪਰਲਾ ਵਗਣ। ਹੁਣ ਮੈਂ ਪਾਣੀ ਪੀਣਾ ਆ, ਗਰਮੀ ਬੜੀ ਤੁਹਾਨੂੰ ਪਤਾ ਹੈ। ਇੱਥੇ ਵੀ ਆਪਾਂ ਕਰਨਾ ਚਾਹੀਏ ਫੋਟੋ ਸ਼ੂਟ ਬੜਾ ਵਧੀਆ ਹੁੰਦਾ, ਨਾਲੇ ਕਿੱਕਰ ਵਾ ਜਿੱਦਾਂ ਆ ਵਾ। ਇੱਥੇ ਮੈਂ 2-3 ਸਨੈਪਾਂ ਪਾਈਆਂ ਸੀ। ਜਿਹੜੇ ਵੀਰ ਭਰਾ ਸਨੈਪਚੈਟ 'ਤੇ ਨਹੀਂ ਐਡ ਉਹ ਛੇਤੀ ਜਾ ਕੇ ਪਹਿਲਾਂ ਸਨੈਪਚੈਟ 'ਤੇ ਐਡ ਕਰ ਲਓ। ਅਤੇ ਆਪਾਂ ਤੁਹਾਨੂੰ ਕਿਸੇ ਨੇ ਜਿਹਨੇ ਪਿਛਲੇ ਵਲੌਗ ਵੇਖਣ ਨੂੰ ਪਰਾ ਬਣਾਤੇ ਵੀ ਤੇ ਪਾਣੀ ਪੀਏ। ਇਹ ਲਓ ਸਾਫ਼ ਪਾਣੀ ਵੀ। ਫਿਰ ਹੁਣ ਪਾਣੀ ਪੀ ਲਈਏ ਫਿਰ ਤੁਹਾਨੂੰ ਵਿਖਾਉਣਾ। ਵੇਖ ਲਓ ਲਾਗੇ ਬੰਨੇ ਨਾ ਟਰੈਕਟਰ ਵਗਣ ਦੇ 3-4। ਆਹ ਵੇਖੋ ਇੱਧਰ ਵੇਖੋ ਆਹ ਪਰਾਂ। ਅਤੇ
ਸਾਡੇ ਕੱਲੇ ਦਾ ਝੋਟੇ ਦਾ ਕੱਲੇ ਦਾ ਬਾਗਾ ਸਾਰੇ ਪਾਸੇ ਆਉਂਦੀ ਨਾ ਵਾਏ ਫੁੱਲ ਉਹਦੀ ਢਿੰਜਣ ਬੀਜਿਆ ਉਹ ਡੇ ਵਾਉਣ ਅਜੇ ਤੇ ਹਜੇ ਲੋਕਾਂ ਨੇ ਇੱਧਰ ਸਾਡੇ ਸਾਰੇ ਬੰਨੇ ਲਾਗੇ ਬੰਨੇ ਕੱਦੂ ਵੀ ਹੋ ਗਏ ਆ ਤੇ ਅਸੀਂ ਅਜੇ ਸੁੱਕੀਆਂ ਪੈਲੀਆਂ ਵਾਹੁੰਦੇ ਆ। ਤਰੱਕੀਆਂ ਚੈੱਕ ਕਰੋ ਤੁਸੀਂ ਸਾਡੀਆਂ ਸ਼ਾਮ ਦਾ ਵਿਊ ਚੈੱਕ ਕਰੋ ਓਕੇ ਰਿਪੋਰਟ ਹੈ ਇੱਧਰ ਪਿੰਡ ਦਾ ਵੀ ਆਹ ਨਜ਼ਾਰੇ ਜੇ ਪਿੰਡ ਦੇ ਵਿਊ ਦੇ ਇਹ ਕਿੰਨਾ ਕੁਛ ਇੱਥੇ ਉੱਦਾਂ ਫਿਰਦਾ ਰਹਿੰਦਾ। ਤੇ ਹੁਣ ਚੱਲੇ ਆਪਾਂ ਘਰੇ ਸਪਰੇਅ ਕਰਨੀ ਸੀ ਘਾਹ ਘੂ ਜਾਂ ਬੜਾ ਬੂਟੀਆਂ ਬੜੀਆਂ ਹੋਈਆਂ ਸੀ ਸਪਰੇਅ ਕਰਦੀ ਦੇਖੋ ਬੂਟੀ ਜਾ ਇਹ ਤਾਂ ਬੜੀ ਸੋਹਣੀ ਫੋਟੋ ਆਉਂਦੀ ਤੇ ਚੱਲੀਏ ਕਰੇ ਉਧਰ ਲੋ ਉਹ ਟਰੈਕਟਰ ਵਗਣ ਦਿਆ ਉਹਦੀ ਮਾਸਾ ਆਵਾਜ਼ ਆਉਂਦੀ ਮੈਨੂੰ ਮਾਸਾ ਵੀ ਨਹੀਂ ਸੁਣਦੀ ਉਹਦੀ ਇਕੱਲੇ ਦਾ ਆਉਂਦਿਆ ਬੱਗ ਉਧਰ ਮੈਂ ਤਾਂ ਚੱਲਿਆ ਘਰੇ ਕਿਉਂਕਿ ਮੈਂ ਚੱਲਿਆ ਹੁਣ ਦਰਬਾਰ ਸਾਹਿਬ ਤੇ ਸਵੇਰੇ ਇੱਕ ਸੱਜੀ ਆਪਣੀ ਬਾਹਰ ਚੱਲੀ ਉਹਦੇ ਕਰਕੇ ਫਿਰ ਰਾਤੀ ਸੱਜੀ ਦਾ ਮੈਂ ਮੱਥਾ ਟੇਕ ਆਵਾਂਗੇ ਨਾਲੇ ਫਿਰ ਦਰਬਾਰ ਸਾਹਿਬ ਉਧਰ ਕੱਲ੍ਹ ਸ਼ਹੀਦਾਂ ਸਾਹਿਬ ਹੋ ਕੇ ਆਏ ਆ ਤੇ ਹੁਣ ਹੁਣ ਡੇ ਆ ਮੋਟਰ ਤੇ ਤੁਹਾਨੂੰ ਪਤਾ ਫਿਰਨੇ ਆ ਵਾਹਵਾ ਚਿਰ ਬਾਰਾ ਵਲੌਗ ਪਾਉਣ ਲੱਗੇ ਆ ਵਲੌਗ ਮੇਰੇ ਬਣਨ ਵਾਲੇ ਹੀ ਮੈਂ ਬਣਾਇਆ ਨਹੀਂ ਯਾਰ ਕੋਈ ਕੰਮ ਕਾਰ 'ਚ ਇੰਨਾ ਬਿਜ਼ੀ ਹੋ ਗਿਆ ਹੈ ਨਾ ਮੈਂ ਕਹਿੰਦਾ ਵੇਲ ਨਹੀਂ ਮਿਲਦੀ ਆ ਕੇ ਥੋੜਾ ਬੜਾ ਜ਼ਿਆਦਾ ਕੰਮ ਸੈੱਟ ਹੋ ਗਿਆ ਹੈ ਉਹਦੇ ਕਰਕੇ ਫਿਰ ਜੇਕਰ ਹੁਣ ਸਨਸੈੱਟ ਹੁੰਦੇ ਹੁੰਦਾ ਨਾ ਫਿਰ ਤੁਹਾਨੂੰ ਮੈਂ ਵਿਊ ਵਿਖਾਉਣਾ ਫਿਰ ਤੀ ਵਿਊ ਮੰਨਣਾ ਸੀ ਦੇਖਣਾ ਔਸਮ ਮੌਸਮ ਤੇ ਇੱਕ ਆਪਾਂ ਹੁਣ ਲੱਭਣੀ ਦੂਜੀ ਪਹਿਲੇ ਡੈਕ ਵੀ ਪੂਰੀ ਫੁੱਲ ਆਵਾਜ਼ ਚੱਲਣ ਦਿਆ ਪਰ ਡੈਕ ਦੀ ਨਹੀਂ ਆਵਾਜ਼ ਆਉਂਦੀ ਕੱਲੇ ਟਰੈਕਟਰ ਦੀ ਆਉਂਦੀ ਆਹ ਗੱਲ ਜੀ ਸ਼ੌਂਕ ਜਿਹੜੀ ਸ਼ੌਂਕ ਚੀਜ਼ ਆ ਨਾ ਜਿਹੜਾ ਸ਼ੌਂਕ ਪੂਰੇ ਕਰਨੇ ਸ਼ੌਂਕ ਪੂਰੇ ਹੋ ਰਹੇ ਜਾਂਦੇ ਪਰ ਸ਼ੌਂਕ ਨਾਲ ਜਿਹੜੀ ਚੀਜ਼ ਪੂਰੀ ਨਹੀਂ ਨਾ ਉਹਨਾਂ ਸਾਡੇ ਮੁਸ਼ਕਲਾਂ ਵੀ ਹੁੰਦੀਆਂ ਜਿੱਦਾਂ ਕਿ ਹੁਣ ਸਿੰਪਲ ਜਿਹੜਾ ਸਲੈਂਸਰ ਹੁੰਦਾ ਉਹਨੇ ਮਤਲਬ ਕਿ ਜਿੱਦਾਂ ਜਿਹੜੇ ਟਰੈਕਟਰ 'ਤੇ ਲਾਈਏ ਉਹਨੇ ਨਾ ਜਿੱਦਾਂ ਕਿ ਇਹਨੇ ਵਾਹੁਣਾ ਨਾ ਸਿੰਪਲ ਵਾਹੀ ਜਾਓ ਭਾਵੇਂ ਗਰਮੀਆਂ ਸਿਆਲ ਉਹਨੇ ਗਰਮ ਨਹੀਂ ਕਰਨਾ ਟਰੈਕਟਰ ਆਹ ਮੈਂ ਉਹ ਪਰਲਾ ਕਿੱਲਾ ਵਾਇਆ ਟਰੈਕਟਰ ਸਿੰਪਲ ਵਾਹੁਣ ਨਹਾਣਾ ਉਹ ਟਰੈਕਟਰ ਨਾਲ ਉਹਨੇ ਸਲੈਂਸਰ ਨੇ ਇੰਨਾ ਧੂੰਆਂ ਛੱਡਿਆ ਨਾ ਉਹਨੇ ਪੂਰਾ ਗਰਮ ਕਰਤਾ ਪਿਛਲੀ ਕਲਿੱਪ ਤੁਸੀਂ ਵੇਖ ਹੀ ਲੈਣੀ ਜਿੱਡਾ ਉਹਨੇ ਪਟਾਕੇ ਡਿਆ ਪਾਉਣ ਤੇ ਬਸ ਹੁਣ ਆਪਾਂ ਚੱਲੀਏ ਘਰੇ ਗਰਮੀ ਬੜੀ ਯਾਰ ਜਾ ਕੇ ਨਹਾਈਏ ਧੋਈਏ ਤੇ ਤੁਰਨ ਵਾਲੇ ਬਣੀਏ ਕੰਮ ਕੋ ਵੀ ਬੜੇ ਲੈ ਮਿੱਤਰ ਆਪਣੇ ਵੀ ਕੱਦੂ ਚਾਲੂ ਹੋ ਗਏ ਜੇ ਕਰਕੇ ਆਪਾਂ ਆਪਣੇ ਵਾਲਾ ਨਹੀਂ ਕੱਦੂ ਕਰਨਾ ਕਿਉਂਕਿ ਫਿਰ ਪਰ ਇਹ ਜਾਣੇ ਫਿਰ ਕੀ ਬਣਦਾ 1 ਵਜੇ ਤੱਕ ਮੈਂ ਘਰੇ ਜਾਈਦਾ ਪਰ ਉਹਨੂੰ ਵੀ ਹਜੇ ਉਹ 'ਚ ਵੀ ਇੱਕ ਲਾਗੇ ਆਪਾਂ ਲੈਵਾਂਗੇ ਕਿਉਂਕਿ ਉਹ ਪੈਲੀ ਇੱਦਾਂ ਦੀ ਆ ਬਰੋਬਰ ਟਰੈਕਟਰ ਉੱਥੇ ਖਾਲੀ ਭਾਵੇਂ ਲੈ ਜਾਓ ਪਰ ਤਾਂ ਵੀ ਬਹਿ ਜਾਂਦਾ ਰੂਟਰ ਵੇਲੇ ਸਵਾਦ ਇਹਨੇ ਮਾੜਾ ਜ਼ੋਰ ਪਿੱਛੋਂ ਮਾਰੀ ਜਾਣਾ ਟਰੈਕਟਰ ਤੁਰੀ ਜਾਂਦਾ ਚਲੋ ਫਿਰ ਆਪਾਂ ਤੇਲ ਲੈ ਆਈਏ ਟਰੈਕਟਰ ਲਾਗੇ ਲੈ ਆਵਾਂਗੇ ਜੇ ਲੋੜ ਪਈ ਤਾਂ ਫਿਰ ਠੀਕ ਆ ਨਹੀਂ ਤਾਂ ਫਿਰ ਨਾ ਸਹੀ ਤੇ ਬਾਕੀ ਵੇਖੋ ਹੁਣ ਇੱਧਰ ਲੋਕਾਂ ਨੇ ਇੱਧਰ ਕੱਦੂ ਕਰਕੇ ਲੋਕੀ ਵਿਹਲੇ ਵੀ ਹੋ ਗਏ ਇੱਧਰ ਅਸੀਂ ਹਜੇ ਪੈਲੀਆਂ ਵਾਹੁੰਦੇ ਉੱਧਰ ਸੁੱਕੀਆਂ ਤੇ ਹਰੇ ਫਿਰ ਹੁਣ ਪੈਲੀ ਪਹੁੰਚ ਚੱਲੇ ਆ ਪਹਿਲਾਂ ਇਹਦੀ ਫੱਟੀ ਲਾਈਏ ਤਾਂ ਟੌਪ ਲੰਗ ਪਾਈਏ ਇਹਦੇ ਹਾਏ ਚਲੋ ਵੀ ਪਾਲੀਏ ਫਿਰ ਤੁਹਾਨੂੰ ਮਿਲਦੇ ਪੈਲੀਆਂ ਪੂਲੀਆਂ ਡੇ ਵਾਹੁਣ ਬਸ ਰਹਿ ਗਿਆ ਕਿੱਲਾ ਕੁ ਰਹਿ ਗਿਆ ਆਪਣਾ ਉਹ ਵੀ ਅੱਜ ਪਾ ਕੇ ਬਸ ਫਿਰ ਰੂਟਾਵੀਟਰ ਫੇਰ ਨਾ ਹੋਵੇ ਬਾਅਦ 'ਚ ਵਿਹਲੇ ਫਿਰ ਨਹੀਂ ਕੋਈ ਚੱਕਰ ਤੇ ਪਹਿਲਾਂ ਹੁਣ ਮੈਂ ਮਾੜਾ ਕੁ ਵਾਟੇ ਜੀ ਪਾ ਗਿਆ ਪਨੀਰੀ ਨੂੰ ਤੇ ਹੱਲਾ ਰਹਿ ਗਈ ਥੋੜ੍ਹੀ ਕੁ ਹੱਲਾਂ ਥੋੜ੍ਹੀਆਂ ਲਾਉਣੀਆਂ ਮਾੜੀ ਪਾ ਕੇ ਆਉਣੀ ਹੈ ਬਾਅਦ 'ਚੋਂ ਫਿਰ ਚਲੋ ਵੀ ਤੁਹਾਨੂੰ ਜਾ ਕੇ ਵਿਖਾਉਂਦੇ ਆ ਮੋਟਰ 'ਤੇ ਹੀ
ਵਿਊ ਚੈੱਕ ਕਰੋ ਐ ਲੋ ਸਨਸੈਟ ਵਾਲਾ ਕਿੱਡਾ ਸੋਹਣਾ ਲੱਗਣ ਹੁੰਦਾ। ਤੇ ਮੇਰਾ ਰਾਦਾ ਬਣਿਆ ਆਹ ਤੇ ਇੱਕ ਫੋਟੋ ਖਿੱਚੀ ਬਹੁਤ ਸੋਹਣਾ ਤੇ ਕਿੱਕਰ ਜੀ ਕਰਕੇ ਪਿੱਛੇ ਸਨਸੈਟ ਆ ਜਾਣਾ ਵਾ। ਤੇ ਇੱਕ ਅੱਧੀ ਪੋਸਟ ਪਾਵਾਂਗੇ ਟਰੈਕਟਰ ਵਾਲੇ ਚੈਨਲ ਦੇ। ਤੇ ਜਿੰਨਾ ਅਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜਾ ਕੇ ਚੈਨਲ ਸਬਸਕ੍ਰਾਈਬ ਕਰ ਲਓ। ਮੈਂ ਡਿਸਕ੍ਰਿਪਸ਼ਨ 'ਚ ਉਹਦਾ ਲਿੰਕ ਦੇ ਦੂੰਗਾ ਤੇ ਇੱਕ ਵਾਰੀ ਐਂਡ ਤੇ ਉਹਦੀ ਦੋਵਾਂ ਪੇਜਾਂ ਦੀ, ਇੱਕ ਜਿਹੜਾ ਮੇਰਾ ਪੇਜ ਆ ਇੰਸਟਾਗ੍ਰਾਮ ਤੇ ਇੱਕ ਉਹਦੀ ਵੀ, ਤੇ ਇੱਕ ਜਿਹੜਾ ਟਰੈਕਟਰ ਆਪਣੇ ਦਾ ਝੋਟੇ ਦਾ ਉਹਦਾ ਵੀ, ਦੋਵਾਂ ਦਾ ਮੈਂ ਰੈਂਟ ਤੇ ਫੋਟੋ ਭੇਜ ਲਾ ਦੂੰਗਾ। ਉਹ ਦੋਵੇਂ ਜਾ ਕੇ ਸਰਚ ਕਰਿਓ, ਉੱਤੇ ਜਾ ਕੇ ਫੋਲੋ ਕਰਿਓ। ਸਨੈਪਚੈਟ 'ਤੇ ਵੀ ਕਰ ਲਿਓ, ਡਿਸਕ੍ਰਿਪਸ਼ਨ ਸਾਰੇ ਲਿੰਕ ਮਿਲ ਜੂਗੇ ਤੁਹਾਨੂੰ। ਤੇ ਆਹ ਬਾਕੀ ਰਹਿ ਗਿਆ ਸੀ ਪਨੀਰੀਆ ਜਾ ਰਹਿੰਦਾ ਕਿੱਲਾ ਲਾਉਣ ਵਾਲਾ, ਇਹੋ ਰਹਿ ਗਿਆ। ਤੇ ਉਹ ਰਹਿੰਦਾ ਥਾਂ ਜਾ, ਬਸ ਹੁਣ ਉਹ ਵੀ ਵਾਈਏ ਸਵੇਰੇ ਇਹਨੂੰ ਰੂਟਾਵੀਟਰ ਫੇਰ ਕਰੇ ਕੱਦੂ ਕਰ ਦੇਣਾ। ਚਲੋ ਤੁਹਾਨੂੰ ਵਿਖਾਉਂਦੇ ਫਿਰ ਬਾਕੀ। ਚਲੋ ਫਿਰ ਵਾਲੀਏ ਪੈਲੀ ਪੂਲੀ, ਫਿਰ ਤੁਹਾਨੂੰ ਕਰਦੇ ਗੱਲ। ਲਓ ਜੀ ਪੈਲੀਆਂ ਪੂਲੀਆਂ ਵਾਲੀਆਂ ਆਪਾਂ, ਤੇ ਫੋਟੋਆਂ ਵੀ 2-3 ਖਿੱਚ ਲਈਆਂ ਆਪਾਂ ਝੋਟੇ ਦੀਆਂ। ਬਸ ਹੁਣ ਚੱਲੇ ਆ ਘਰੇ। ਤੇ ਆਏ ਵਾਹ ਬੂ ਦਿੱਤੀ ਆ ਗਿੱਲੀ ਥੋੜੀ ਤਾਂ ਨਹੀਂ, ਥੋੜੀ ਕੁ ਵਗਨ ਦੀ ਸੀ, ਪਰ ਹੁਣ ਬਾਕੀ ਹੁਣ ਬਾਸ਼ੀ ਕਰਾਂਗੇ ਇੱਧਰ ਮੱਝੇ ਵਾਲ ਬੇਬੀ। ਬਸ ਹੁਣ ਘਰੇ ਜਾਈਏ। ਤੇ ਮੇਲੇ ਆਪਣੇ ਪਿੰਡ ਹੈਗਾ ਮੇਲਾ ਵਾ, ਰਾਤ ਨੂੰ ਪਾਠ ਤੇ ਬਾਅਦ ਜਾਣਾ ਉੱਥੇ। ਸਾਡੇ ਪਾਠ ਪਹਿਲਾਂ ਚਾਲੂ ਹੋ ਜਾਂਦੇ। ਚਲੋ ਬਾਕੀ ਫਿਰ ਬਸ ਹੁਣ ਚੱਲੇ ਆ ਘਰੇ ਜੀ। ਤੇ ਬਸ ਹੁਣ ਆਪਣਾ ਲਾਗੇ ਬੰਨੇ ਸਾਰੇ ਲਾਗੇ ਵੈਸੇ ਤੇ ਕੋਈ ਵਿਰਲਾ ਵਾਂਝਾ ਰਹਿ ਗਿਆ ਨਾ ਸਾਡੇ ਵਰਗਾ ਜਿਹੜਾ ਐਂਡ ਤੇ ਲਾਉਂਦਾ ਹਮੇਸ਼ਾ। ਵੈਸੇ ਵੀ ਸਾਨੂੰ ਆਦਤ ਐਂਡ ਤੇ ਲਾਉਣ ਦੀ। ਇਹੋ ਗੱਲ ਆ ਮਹਿੰਦਰਾ, ਬਾਕੀ ਸਾਰੇ ਵਧੀਆ। ਆਪਾਂ ਮਹਿੰਦਰੇ ਕੋ ਗੱਲ ਮਾੜੀ ਆ, ਜਦੋਂ ਗੇਅਰ ਪਾਉਣਾ ਨਾ ਉਦੋਂ ਐ ਪਾਏਗਾ ਜੀ। ਤੇ ਬਸ ਜਾ ਕੇ ਆਪਣਾ ਸਾਡੇ ਇਹ ਕਹਿੰਦਾ ਮਤਲਬ ਕਿ ਸੁੱਖਣਾ ਬਾਅਦ ਲੋਕੀ ਸੁੱਖ ਦੇਣਾ ਸਾਡੇ ਗੁਰਦੁਆਰੇ। ਤੇ ਲੋਕੀ ਦਾ ਪਾਠ ਪੂਠ ਧਰਾਉਣੇ ਹਰ ਮੇਲੇ ਐਰਕੀ ਚਲੋ ਲੇਟ ਹੋ ਗਏ ਪਾਠ, ਉੱਦਾਂ 1 ਤਰੀਕ ਨੂੰ ਧਰਾਏ ਜਾਂਦੇ, ਐਰਕੀ 15 ਨੂੰ ਧਰਾਏ ਹੋਏ ਪਹਿਲਾਂ 15 ਨੂੰ ਧਰਾਏ ਸੀ। ਤੇ 2 ਪਾਠ ਧਰਾਏ ਜਾਂਦੇ, 2-3 ਜਦੋਂ ਮੇਲੇ ਲੱਗੇ ਆਏ ਨੇ ਤਾਂ 7 ਪਾਠ ਹੋਣੇ। ਇਹੋ ਬਾਕੀ ਯਾਰ ਰੱਬ ਦਾ ਇੱਕੋ ਹੀ ਆ। ਤੁਹਾਨੂੰ ਬਾਕੀ ਚੈੱਕ ਕਰੋ, ਆਹ ਗੁਰਦੁਆਰਾ ਚੈੱਕ ਕਰੋ। ਬਾਕੀ ਇੱਥੋਂ ਯਾਰ ਫੋਨ ਸੈੱਟ ਨਹੀਂ ਬਹਿਣ ਦਿਆ, ਤਾਂ ਰਾਤ ਨੂੰ ਵਿਖਾਵਾਂਗੇ ਮਾੜਾ ਮੋਟਾ ਪ੍ਰੋਗਰਾਮ। ਬਾਕੀ ਯਾਰ ਵਲੌਗ ਵੀ ਬਹੁਤ ਲੇਟ ਹੋਣ ਦਿਆ, ਮਹੀਨਾ ਹੋ ਗਿਆ, ਮਹੀਨੇ ਤੋਂ ਵੱਧ ਹੋ ਗਿਆ ਵਲੌਗ ਪਾਏ ਨੂੰ। ਪਾਉਣੇ ਥੋੜ੍ਹੇ ਦਿਨਾਂ ਤੱਕ ਬਸ। ਇਹੋ ਵਲੌਗ ਹੁਣ ਆਊਗਾ ਹੌਲੀ ਹੌਲੀ ਸ਼ਾਇਦ ਕਰਾਂਗੇ। ਉਹ ਵੀ ਯਾਰ ਕਿ ਕੱਦੂ ਵਾਲੇ ਵਲੌਗ ਤੇ ਬਣੇ ਨਹੀਂ ਆ, ਤੇ ਉਹ ਵੀ ਰੂਟਾਵੀਟਰ ਫੇਰ ਕੇ ਉੱਦਾਂ ਬਾਅਦ। ਤੇ ਅੱਜ ਦਾ ਵਲੌਗ ਆਪਣਾ ਮਿੱਤਰੋ ਇੰਨਾ ਹੀ। ਚਲੋ ਬਾਕੀ ਆਪਾਂ ਮਿਲਦੇ ਨੈਕਸਟ ਵਲੌਗ ਦੇ ਵਿੱਚ। ਤੇ ਜਿਨ੍ਹਾਂ ਵੀਰ ਭਰਾ ਨਵੇਂ ਆਏ ਵਲੌਗ ਤੇ ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਕਰ ਦਿਓ, ਘੈਂਟ ਦੇ ਕਰ ਦਿਓ ਕਮੈਂਟ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੇ ਦੂਸਰੇ ਵੀਰ ਭਰਾ ਵੇਖਣ ਸਪੋਰਟ ਹੋ ਜਾਂਦੀ ਥੋੜ੍ਹੀ ਬਹੁਤ ਤੁਹਾਡੇ ਕਰਕੇ ਜਿਆ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਟਿਲ ਦੈਨ ਬਾਏ ਬਾਏ।